ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਅੱਜ ਤੁਹਾਡੇ ਲਈ ਕਾਟਨ ਦੇ ਸੂਟ ਲੈ ਕੇ ਆਏ ਹਾਂ ਕੁਛ ਵਰਕ ਵਾਲੇ ਵੀ ਨੇ ਕੁਛ ਵਿਦਆਊਟ ਵਰਕ ਵਾਲੇ ਜਿਵੇਂ ਪੈਚ ਹੁੰਦਾ ਘੱਟ ਵਰਕ ਵਾਲੇ ਐਵੇਂ ਦੇ ਨੇ ਤੁਸੀਂ ਦੇਖਿਓ ਹੁਣ ਪਹਿਲਾ ਸੂਟ ਹੈਗਾ ਇਹ ਮਸਲੀਨ ਤੇ ਹੈ ਇਹ ਪ੍ਰੋਪਰ ਵਾਈਟ ਵੀ ਨਹੀਂ ਆਪਾਂ ਕਹਿ ਸਕਦੇ ਹੈਗੇ ਪਰ ਡਾਈ ਵਗੈਰਾ ਨਹੀਂ ਕਰਾਇਆ ਹੈਗਾ ਇਹ ਸੂਟ ਮਸਲੀਨ ਤੇ ਆਫ ਵਾਈਟ ਜੇ ਕਲਰ ਦਾ ਪੂਰਾ ਪੂਰਾ ਵਾਈਟ ਨਹੀਂ ਕਹਿ ਸਕਦੇ ਹੈਗੇ ਇਹ ਸੂਟਾਂ ਦੀ ਵੀ ਬਹੁਤ ਫਰਮਾਇਸ਼ ਆਈ ਹੋਈ ਹੈ ਇਹ ਨਾ ਜ਼ਿਆਦਾਤਰ ਵੈਸੇ ਵਾਈਟ ਦੀ ਕਰਾਏ ਬਟ ਕਿਸੇ ਨੇ ਕਸਟਮਾਈਜ਼ ਕਿਸੇ ਹੋਰ ਕਲਰ ਦੇ ਵਿੱਚ ਵੀ ਕਰਾਇਆ ਮੈਂ ਉਹ ਵੀ ਤੁਹਾਨੂੰ ਦਿਖਾਉਂਗੀ ਤੇ ਇਹ ਮਸ਼ੀਨੀ ਕਢਾਈ ਹੈ ਇਹਦੇ ਬਾਜੂ ਤੇ ਬੂਟੀ ਪਾਈ ਹੈ ਤੇ ਬਾਰਡਰ ਦਿੱਤਾ ਹੋਇਆ ਕਲੀਆਂ ਪਾਈਆਂ ਹੋਈਆਂ ਨੇ ਦੋਨੋਂ ਸਾਈਡ ਹੀ ਤੁਹਾਡੇ ਲੈਂਥ ਦੇ ਅਕੋਰਡਿੰਗ ਜਿਵੇਂ ਜਿੰਨਾ ਜਿੰਨੀ ਤੁਹਾਡੀ ਲੈਂਥ ਹੁੰਦੀ ਹੈ ਉਸ ਦੇ ਅਕੋਰਡਿੰਗ ਰੈਡੀ ਹੋ ਜਾਏਗਾ ਇਸ ਦੀ ਬੋਟਮ ਪਲੇਨ ਵਾਈਟ ਕਲਰ ਦੀ ਹੈ ਥੋੜਾ ਪਿੱਛੇ ਹੋ ਜਾਓ ਮੈਨੂੰ ਮੂੰਹ ਚ ਵੜ ਇਹ ਹੈਗੇ ਇਹਦੇ ਨਾਲ ਚਨੂਨ ਦਾ ਦੁਪੱਟਾ ਕਮਲ ਦਾ ਪਿਓਰ ਚਨੂਨ ਦਾ ਤੇ ਦੁਪੱਟਾ ਤੁਹਾਡੀ ਮਰਜ਼ੀ ਹੈ ਜੇ ਕਿਸੇ ਨੇ ਹਨਾ ਵੀ ਨਹੀਂ ਜ਼ਿਆਦਾ ਪੈਸੇ ਲਾਉਣੇ ਹੈਗੇ ਵੈਸੇ ਮੈਂ ਇਸ ਦੇ ਨਾਲ ਚਨੂਨ ਵਾਲਾ ਹੀ ਰੈਡੀ ਕਰ ਰਹੀ ਹਾਂ ਹੁਣ ਤੱਕ ਜਿਹੜੇ ਕੀਤੇ ਨੇ ਜੇ ਤੁਸੀਂ ਸੈਮੀ ਤੇ ਕਰਾਉਣਾ ਤਾਂ ਉਸਦਾ ਪ੍ਰਾਈਸ ਘੱਟ ਜਾਏਗਾ ਤੇ ਇਸ ਨੂੰ ਪਾਈਪਿੰਗ ਵਗੈਰਾ ਜਾਂ ਕੁਛ ਵੀ ਲੇਸ ਵਗੈਰਾ ਦੇ ਕੇ ਤੁਸੀਂ ਫਿਨਿਸ਼ਿੰਗ ਕਰਵਾ ਸਕਦੇ ਹੋ ਜਾਂ ਜੇ ਤੁਸੀਂ ਸਾਡੇ ਤੋਂ ਰੈਡੀ ਕਰਵਾ ਰਹੇ ਹੋ ਤਾਂ ਅਸੀਂ ਆਪ ਰੈਡੀ ਕਰਕੇ ਦੇਵਾਂਗੇ ਟੇਲਰ ਤੋਂ ਸੱਚ ਪਹਿਲਾਂ ਅਸੀਂ ਫੋਨ ਨੰਬਰ ਬੋਲਦੇ ਪਿਛਲੇ ਵਲੌਗ ਦੇ ਵਿੱਚ 4-5 ਸੂਟ ਪਾਏ ਸੀ ਕੰਟੈਕਟ ਨੰਬਰ ਦੱਸਿਆ ਨਹੀਂ ਸੀਗਾ ਜਿਨ੍ਹਾਂ ਨੇ ਦੱਸਿਆ ਨਹੀਂ ਸੀ ਉਸ ਚ ਦੱਸਿਆ ਸੀਗਾ ਮੇਰੇ ਯਾਦ ਹੈ ਮੈਂ ਵਲੌਗ ਦੇਖਿਆ ਸੀਗਾ ਤੇ ਜਿਹੜਾ ਦੁਪੱਟਾ ਦੁਪੱਟੇ ਦੇ ਵੀ ਤੁਹਾਡੀ ਆਪਣੀ ਮਰਜ਼ੀ ਹੈ ਜੇ ਤੁਸੀਂ ਆਪਣੇ ਟੇਲਰ ਤੋਂ ਸਟਿਚ ਕਰਾ ਰਹੇ ਹੋ ਤਾਂ ਤੁਸੀਂ ਉਹਨਾਂ ਤੋਂ ਹੀ ਆਪਣੀ ਮਰਜ਼ੀ ਨਾਲ ਆਪਣੀ ਪਸੰਦ ਦੀ ਲੇਸ ਵਗੈਰਾ ਜੋ ਵੀ ਆਪਣੀ ਚੁੰਨੀ ਨੂੰ ਫਿਨਿਸ਼ਿੰਗ ਦੇਣੀ ਹੈ ਜਿਵੇਂ ਦੀ ਵੀ ਉਵੇਂ ਦੀ ਕਰਵਾ ਸਕਦੇ ਹੋ ਤੇ ਵੈਸੇ ਅਸੀਂ ਦੁਪੱਟੇ ਤੇ ਵੀ ਉਸ ਤੇ ਐਕਸਟਰਾ ਚਾਰਜਸ ਲੈ ਲਾਂਗੇ ਵੀ ਜਿਵੇਂ ਤੁਸੀਂ ਕੁਛ ਸਾਡੀ ਪਸੰਦ ਦਾ ਕਰਵਾਉਣਾ ਚਾਹੁੰਦੇ ਹੋ ਤੇ ਇਹ ਸੂਟ ਸੇਮ ਕਲਰ ਦੇ ਵਿੱਚ ਇਹ ਸੂਟ ਮਹਾ ਬਹੁਤ ਵੀਕ ਹੈ ਇੰਸਟਾਗ੍ਰਾਮ ਤੇ ਪਹਿਲਾਂ ਪਾ ਦਨੇ ਅਸੀਂ ਇੰਸਟਾਗ੍ਰਾਮ ਤੇ ਪਾਈ ਨੂੰ ਤਾਂ ਮੈਨੂੰ ਲੱਗਦਾ ਇਹਨੂੰ 10 ਦਿਨ ਹੋ ਗਏ ਹੋਣੇ ਤੇ ਆਰਡਰ ਕਈ ਆ ਗਏ ਤੇ ਮਸ਼ੀਨੀ ਵਰਕ ਹੈ ਇਹਦੇ ਵਿੱਚ ਮਸ਼ੀਨੀ ਵਰਕ ਤੇ ਇਸ ਦੇ ਵਿੱਚ ਡਬਲ ਸ਼ੇਡ ਹੈ ਤੇ ਨਾ ਜਿਹੜੇ ਮਸਲੀਨ ਦੇ ਸੂਟ ਹੁੰਦੇ ਨਾ ਇਹ ਨਾ ਵੈਸੇ ਨਾ ਜ਼ਿਆਦਾਤਰ ਕਈ ਤਰ ਕੁੜੀਆਂ ਨਾ ਇਹ ਤੇ ਨਾ ਉਹ ਸਿੰਪਲ ਵੀ ਸਵਾ ਲੈਂਦੀਆਂ ਨੇ ਪਰ ਲਾਈਨਿੰਗ ਦੇ ਨਾਲ ਵੀ ਠੀਕ ਰਹਿੰਦੇ ਨੇ ਮੈਨੂੰ ਲਾਈਨਿੰਗ ਨਾਲ ਜ਼ਿਆਦਾ ਠੀਕ ਲੱਗਦੇ ਨੇ ਤੇ ਆਹ ਸੂਟ ਵੀ ਬਹੁਤ ਸੋਹਣਾ ਲੱਗਿਆ ਕਿਸੇ ਨੇ ਕਸਟਮਾਈਜ਼ ਕਰਾਇਆ ਸੇਮ ਸੂਟ ਕਿਸੇ ਨੇ ਇਸ ਕਲਰ ਦੇ ਵਿੱਚ ਕਸਟਮਾਈਜ਼ ਕਰਾਇਆ ਸੇਮ ਕਢਾਈ ਇਹ ਦੋ ਕਲਰ ਦੇ ਵਿੱਚ ਸੀਗੀ ਕਢਾਈ ਇਹ ਸਿੰਗਲ ਕਲਰ ਇਹ ਚੈਰੀ ਦੇ ਵਿੱਚ ਲਾਈਟ ਤੇ ਡਾਰਕ ਦਾ ਕੰਬੀਨੇਸ਼ਨ ਬਲੂ ਦੇ ਵਿੱਚ ਕੀਤਾ ਹੋਇਆ ਬਹੁਤ ਜ਼ਿਆਦਾ ਸਫਾਈ ਨਾਲ ਕਢਾਈ ਹੋਈ ਹੋਈ ਆ ਹਾਂਜੀ ਇਹ ਅਸੀਂ ਕਿਤੋਂ ਕਰਵਾਇਆ ਸੀਗਾ ਵਰਕ ਹਨਾ ਤੇ ਇਹ ਸਾਡੇ ਕਾਰੀਗਰ ਤੋਂ ਕਰਵਾਇਆ ਹੋਇਆ ਇਸ ਤੇ ਬਹੁਤ ਜ਼ਿਆਦਾ ਇਸ ਨਾਲੋਂ ਵੀ ਵੱਧ ਸਫਾਈ ਹੈ ਤੁਸੀਂ ਤੁਹਾਨੂੰ ਦਿਖ ਹੀ ਰਿਹਾ ਹੋਣਾ ਇਸ ਦੇ ਨਾਲ ਇਹਨਾਂ ਨੇ ਐਵੇਂ ਦਾ ਦੁਪੱਟਾ ਸਾਡੇ ਤੋਂ ਹੀ ਰੈਡੀ ਕਰਵਾਇਆ ਸੀ ਆਪ ਹੀ ਭੇਜਣਾ ਹੀ ਰੈਡੀ ਕਰ ਭੇਜਿਆ ਰ ਮੈਂ ਭੇਜਣਾ ਅੱਜ ਭੇਜਣਾ ਮਤਲਬ ਅੱਜ ਭੇਜਣਾ ਇਹ ਬਾਕੀ ਮਤਲਬ ਵਾਈਟ ਹੀ ਜਾ ਰਹੇ ਨੇ ਪਹਿਲਾ ਸੂਟ ਜਿਹੜਾ ਕਸਟਮਾਈਜ਼ ਹੋਇਆ ਤੁਸੀਂ ਦੇਖ ਸਕਦੇ ਹੋ ਜੇ ਕਿਸੇ ਨੇ ਐਵੇਂ ਰੈਡੀ ਕਰਵਾਉਣਾ ਜੇ ਐਵੇਂ ਦਾ ਕਰਾਉਣਾ ਹੋਰ ਕੋਈ ਵੀ ਕਮਲ ਦੇ ਦੁਪੱਟੇ ਤੇ ਹੀ ਪਿਓਰ ਚਨੂਨ ਤੇ ਹੀ ਰੈਡੀ ਕਰਵਾਇਆ ਹੋਰ ਕੋਈ ਵੀ ਕਲਰ ਕਰਾਉਣਾ ਇਸ ਦੇ ਵਿੱਚ ਗ੍ਰੇ ਬਲੂ ਜੈਲੋ ਜੁਲੋ ਸੰਤਰੀ ਮੰਤਰੀ ਜਿਹੜਾ ਜਿੰਨਾ ਇਸ ਤੇ ਖਿੜ ਰਿਹਾ ਸੂਟ ਨਾ ਕਢਾਈ ਉਸ ਉਨੇ ਉਸ ਤੇ ਖਿੜ ਰਹੀ ਕਿਉਂਕਿ ਇਹ ਕਲਰ ਕੰਬੀਨੇਸ਼ਨ ਨਾ ਬਹੁਤ ਜ਼ਿਆਦਾ ਖਿੜਦਾ ਇਹ ਵਾਲਾ ਤੁਸੀਂ ਆਪਣੀ ਮਰਜ਼ੀ ਦਾ ਆਪਣੀ ਮਰਜ਼ੀ ਦੀ ਕਢਾਈ ਤੇ ਆਪਣੀ ਮਰਜ਼ੀ ਦੇ ਕਲਰ ਦੱਸ ਸਕਦੇ ਹੋ ਸੂਟ ਤੇ ਜੋ ਕਰਵਾਉਣਾ ਹੋਇਆ ਬਾਟਮ ਇਸ ਦੀ ਵੀ ਇਸ ਦੇ ਨਾਲ ਦੀ ਹੈ ਆਲ ਓਵਰ ਦੇ ਨਾਲ ਦੀ ਹੁਣ ਜਿਵੇਂ ਇਹ ਨਾ ਮੈਨੂੰ ਥੋੜ੍ਹਾ ਪਤਲਾ ਲੱਗਦਾ ਹੁੰਦਾ ਮੈਂ ਮਸਲੀਨ ਤੇ ਨਾ ਵੈਸੇ ਲਾਈਨਿੰਗ ਲਵਾਉਣੀ ਹੁੰਦੀ ਆ ਬਾਕੀ ਤੁਹਾਡੀ ਆਪਣੀ ਮਰਜ਼ੀ ਆ ਹਨਾ ਮਸਲੀਨ ਤਾਂ ਅੱਜ ਕੱਲ੍ਹ ਸਾਰਿਆਂ ਕੋਲ ਹੁੰਦੀ ਹੈ ਤੇ ਇੱਕ ਕਾਟਨ ਦੇ ਸੂਟ ਨੇ ਇਹ ਆਫ ਵਾਈਟ ਹੈ ਇਸ ਤੋਂ ਵੀ ਜ਼ਿਆਦਾ ਕਰੀਮਿਸ਼ ਜਾਂ ਨਹੀਂ ਹੁੰਦਾ ਹੈਗਾ ਜਿਵੇਂ ਐਵੇਂ ਆ ਇਹਦੇ ਬਾਰਡਰ ਤੇ ਵੀ ਇਹ ਚੀਜ਼ ਬਣੀ ਹੋਈ ਆ ਬਾਰਡਰ ਤੇ ਡਬਲ ਸ਼ੇਡਡ ਜਾਂ ਬਣਿਆ ਹੋਇਆ ਹਨਾ ਇਹ ਤੁਹਾਡੇ ਟੇਲਰ ਜਿਵੇਂ ਵੀ ਹਨਾ ਆਪੇ ਸੈੱਟ ਕਰ ਦੂਗਾ ਜੇ ਕਿਸੇ ਨੇ ਸਵਾਣਾ ਹੁੰਦਾ ਤਾਂ ਸਵਾ ਵੀ ਸਕਦਾ ਜਿਵੇਂ ਪੈਚ ਵਰਕ ਨਹੀਂ ਹੁੰਦਾ ਹੈਗਾ ਐਵੇਂ ਉਸ ਤਰੀਕੇ ਨਾਲ ਤਿਆਰ ਕੀਤਾ ਹੋਇਆ ਇਹ ਬਹੁਤ ਸੋਹਣਾ ਇਹ ਸੂਟ ਲੇਸ ਦੇ ਵਿੱਚ ਐਮਬਰਾਇਡਰੀ ਕਰਾ ਕੇ ਤੇ ਇਸ ਦੀ ਜਿਵੇਂ ਇਸ ਦੀ ਪੱਟੀ ਦੇ ਨਾਲ ਦੀ ਔਰੇਂਜ ਕਲਰ ਦੀ ਬਾਟਮ ਹੈ ਕਾਟਨ ਦਾ ਸੂਟ ਹੈ ਬਿਲਕੁਲ ਇਹ ਧੋ ਕੇ ਗੱਪ ਹੋਏਗਾ ਮਤਲਬ ਕਈਆਂ ਨੂੰ ਹੁੰਦਾ ਵੀ ਪਤਲਾ ਸੂਟ ਹੈ ਕਾਟਨ ਤਾਂ ਵੈਸੇ ਪਤਲੀ ਹੁੰਦੀ ਆ
ਪਰ ਇਹ ਧੋ ਕੇ ਗੱਫ ਹੋਏਗਾ ਸੂਟ ਧੋ ਕੇ ਹੀ ਮਤਲਬ ਵਧੀਆ ਰਹੇਗਾ ਤੇ ਇਸ ਦੇ ਨਾਲ ਕੋਟੇ ਦੀ ਕੋਟੇ ਦਾ ਦੁਪੱਟਾ ਲੈਰੀਆ ਟਾਈਪ ਜੇ ਪਿਆ ਹੋਇਆ ਦੇ ਵਿੱਚ ਇਹ ਦੁਪੱਟੇ ਵੀ ਇੰਨੇ ਮਹਿੰਗੇ ਤਿਆਰ ਹੁੰਦੇ ਨੇ ਤਾਂ ਜਿਹੜੇ ਡਬਲ ਸ਼ੇਡਿੰਗ ਦੇ ਬਹੁਤ ਜ਼ਿਆਦਾ ਮਹਿੰਗੇ ਤਿਆਰ ਹੁੰਦੇ ਨੇ ਫਿਨਿਸ਼ਿੰਗ ਐਵੇਂ ਦਿੱਤੀ ਹੋਈ ਆ ਦੋ ਤਿੰਨ ਰੰਗਾਂ ਨਾਲ ਨਿਓਨ ਕਲਰ ਵੀ ਔਰੇਂਜ ਪਿੰਕ ਦੋ ਤਿੰਨ ਰੰਗਾਂ ਨਾਲ ਕੀਤਾ ਹੋਇਆ ਇਸ ਨੂੰ ਫਿਨਿਸ਼ ਕੀਤਾ ਹੋਇਆ ਇਸੇ ਦੇ ਨਾਲ ਦਾ ਸੇਮ ਹੈਗਾ ਇੱਕ ਯੈਲੋ ਕਲਰ ਦਾ ਇਸਦੀ ਬੋਟਮ ਯੈਲੋ ਕਲਰ ਦੀ ਆ ਤੇ ਇਸਦਾ ਦੁਪੱਟਾ ਐਵੇਂ ਦਾ ਬਸ ਹੁਣ ਹੈ ਸੇਮ ਆ ਬਸ ਇਸ ਤੇ ਯੈਲੋ ਆ ਨਾ ਉਸ ਤੇ ਔਰੇਂਜ ਆ ਇਸ ਦੀ ਔਰੇਂਜ ਆ ਉਸ ਦੀ ਬੋਟਮ ਔਰੇਂਜ ਆ ਜਿਸ ਦੀ ਪੱਟੀ ਤੇ ਯੈਲੋ ਆ ਜਿਹਨੇ ਮਤਲਬ ਉਹ ਲੈਣਾ ਉਹ ਤਾਂ ਸਾਨੂੰ ਕਹਿ ਦਿਓ ਕੀ ਕਹਿ ਦਿਓ ਔਰੇਂਜ ਕਹਿ ਦਿਓ ਹਨਾ ਤੇ ਇਹ ਵਾਲਾ ਲੈਣਾ ਇਹ ਯੈਲੋ ਕਹਿ ਦਿਓ ਇਹ ਨਾ ਤੁਸੀਂ ਵਟਸਐਪ ਤੇ ਕੰਟੈਕਟ ਕਰ ਸਕਦੇ ਜਿਨ੍ਹਾਂ ਨੇ ਵੀ ਇਹ ਸੂਟ ਰੈਡੀ ਕਰਵਾਉਣੇ ਨੇ ਨੰਬਰ ਹੈਗਾ ਆ 62 ਕਿੰਨਾ ਆ 62842929102910 ਤੇ ਪਲੀਜ਼ ਨਾ ਕਮੈਂਟਾਂ ਦੇ ਵਿੱਚ ਦੁਬਾਰਾ ਦੁਬਾਰਾ ਫੋਨ ਨੰਬਰ ਨਾ ਪੁੱਛਿਆ ਕਰੋ ਇੰਨੇ ਵਾਰ ਬੋਲ ਦਿੰਦੇ ਆ ਤਿਆਰ ਕਰਾ ਸਕੀਏ ਪਰ ਜਿਨ੍ਹਾਂ ਨੇ ਵੀ ਲੈਣੇ ਨੇ ਹਨਾ ਠੀਕ ਹੈ ਕਰ ਦਿਓ ਤੇ ਜਿਨ੍ਹਾਂ ਨੇ ਤਿਆਰ ਕਰਾਉਣੇ ਨੇ ਉਹ ਵੀ ਦੱਸ ਦਿਓ ਉਹਨਾਂ ਨੂੰ ਤਿਆਰ ਕਰਾ ਕੇ ਦੇ ਦਾਂਗੇ ਤੇ ਤੁਸੀਂ ਜਿਨ੍ਹਾਂ ਨੇ ਵੀ ਇਹ ਲੈਣੇ ਨੇ ਹਨਾ ਵਟਸਐਪ ਤੇ ਕੰਟੈਕਟ ਕਰ ਲਿਓ ਕਿਉਂਕਿ ਵਟਸਐਪ ਤੇ ਹੀ ਜਿਹੜੇ ਜਿਹੜੇ ਵੀ ਕੰਟੈਕਟ ਕਰਨਗੇ ਹਨਾ ਉਹਨਾਂ ਨਾਲ ਹੀ ਆਪਾਂ ਡੀਲ ਕਰਦੇ ਹਾਂ ਤੇ ਕਿਉਂਕਿ ਉਹ ਇੱਥੇ ਨੀਚੇ ਕਮੈਂਟ ਕਰੀ ਜਾਂਦੇ ਨੇ ਉਹਨਾਂ ਨਾਲ ਕੋਈ ਉਹ ਨਹੀਂ ਹੁੰਦਾ ਕਿਉਂਕਿ ਕਮੈਂਟ ਜ਼ਿਆਦਾ ਆਈ ਜਾਂਦੇ ਹੁੰਦੇ ਨੇ ਹਨਾ ਤੇ ਤੁਸੀਂ ਦੱਸ ਦਿਓ ਜਿਨ੍ਹਾਂ ਨੇ ਵੀ ਲੈਣੇ ਆ ਤੇ ਫਿਰ ਮਿਲਦੇ ਹਾਂ ਉਹ ਬਲੈਕ ਚੁੰਨੀ ਦੇਖੋ ਇਹਨਾਂ ਦੀ ਡਿਮਾਂਡ ਚੱਲੀ ਹੋ ਜਾ ਰਹੀ ਹੈ ਇਹ ਸੂਟ ਦੀ ਇਹ ਫਿਰ ਜਾ ਰਿਹਾ ਬਲੈਕ ਸੂਟ ਦੇ ਇੰਨੀ ਜ਼ਿਆਦਾ ਡਿਮਾਂਡ ਆ ਨਾ ਹੱਦ ਤੋਂ ਵੱਧ ਇਹ ਜਾਈ ਹੋ ਜਾ ਰਿਹਾ ਰੋਜ਼ ਇਹ ਹਾਂ ਇਹ ਸੂਟ ਦੀ ਵੀ ਬਹੁਤ ਡਿਮਾਂਡ ਹੋਈ ਪਈ ਹੈ ਹੋਰ ਕੱਢਣ ਲਈ ਦੇ ਕੇ ਆਉਣਾ ਅੱਜ ਇਹ ਰੋਜ਼ ਹੁਣ ਸੂਟਾਂ ਦਾ ਹੀ ਕੰਮ ਚੱਲਦਾ ਤੇ ਚਲੋ ਹੋਰ ਮੈਂ ਤਾਂ ਵਿਹਲਾ ਦੀ ਜਮੀ ਪਹਿਲਾਂ ਤੇ ਚਲੋ ਜੀ ਫਿਰ ਹੁਣ ਆਪਾਂ ਮਿਲਦੇ ਹਾਂ ਅੱਗੇ ਜਾ ਕੇ ਜਿਨ੍ਹਾਂ ਨੇ ਲੈਣੇ ਹੋਏ ਹਨਾ ਸੂਟ ਬਹੁਤ ਵਧੀਆ ਸੂਟ ਨੇ ਠੀਕ ਰੇਟ ਦੇ ਵਿੱਚ ਸੂਟ ਮਿਲਣਗੇ ਤੁਹਾਨੂੰ ਕਿਉਂਕਿ ਭਾਰੀ ਸੇਲ ਸੂਟਾਂ ਦੀ ਤੇ ਮੰਮੀ ਉੱਧਰ ਦੇਖ ਕੇ ਹੱਸ ਰਹੀ ਹੈ ਤੇ ਚਲੋ ਜੀ ਫਿਰ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ ਘੈਂਟ ਘੈਂਟ ਸੂਟਾਂ ਲਈ ਵਲੌਗ ਨੂੰ ਕਰ ਲਓ ਨਾ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਇੰਸਟਾਗ੍ਰਾਮ ਤੇ ਆ ਜਾਓ ਤੇ ਵਟਸਐਪ ਤੇ ਠੀਕ ਹੈ ਜਿਨ੍ਹਾਂ ਨੇ ਲੈਣਾ ਉਹੀ ਕੰਟੈਕਟ ਕਰਿਓ ਇੰਸਟਾਗ੍ਰਾਮ ਤੇ ਗੁਲਮੋਹਰ ਬਾਏ ਗਗਨ ਉਸ ਤੇ ਸਾਰੇ ਸੂਟਾਂ ਦੀਆਂ ਫੋਟੋਆਂ ਪਹਿਲਾਂ ਪੈਂਦੀਆਂ ਨੇ ਚਲੋ ਜੀ ਠੀਕ ਹੈ ਫਿਰ ਬਾਏ ਬਾਏ।